जस पंजाबी देखते हुए सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता। सब तो पहले सारिआं नूं इंटरनेशनल वुमेन्स डे मुबारक होए। ये साल मैं कहांगी एक बहुत ही यूनीक, एक अनप्रेसिडेंटेड साल हैगा वर्ल्डवाइड औरतों लई, बट खास करके साडी इंडियन वुमेन लई, साउथ एशियन वुमेन जो कि इंडिया दे विच इस वेले इस हिस्टोरिकल अनप्रेसिडेंटेड दुनिया दी आपां कहांगे ह्यूमैनिटी दी लार्जेस्ट प्रोटेस्ट इन रिकॉर्डेड हिस्टरी दे विच औरतां अगे खड़ के अपनी जगह बना रही हैं एंड पूरी दुनिया उन्होंने रैकगनाइज़ कर रही है। आई मीन यू नो, इस मोर्चे दे विच पहले एहो जा माइंडसैट सीगा साडी अपनी कम्यूनिटी दे विच कि साडे अलावा पंजाबियों दे या सिखां दे अलावा इस मोर्चे की कोई गल नहीं कर रहा। जिदा गोदी मीडिया नूं तुसीं लै लो, ओ कुछ होर ही दिखा रहे मोर्चे नूं लै के, बट सही गल नहीं दिखा रहे। हुण अज दी डेट विच ना कि सिर्फ इंटरनेशनल मीडिया वर्ल्ड वाइड इस प्रोटेस्ट नूं रैकगनाइज़ कर रहा है। इस प्रोटेस्ट दे विच जिस तरह की ह्यूमन राइट्स वायलेशनस, जिस तरह की पीसफुल डेमोन्स्ट्रेशनस, जिस तरह का इकट्ठ वेखन नूं मिल रहा उन्हूं रैकगनाइज़ कर रहा है। इंटरनेशनल मीडिया दुनिया के सब तो रनाउंड प्लेटफॉर्म्स ये भी रैकगनाइज़ कर रहे हैं हुन रैकगनाइज़ कर रहे हैं कि औरतों का कितना वड्डा रोल हैगा इस अंदोलन दे विच। सो जिस तरह तुसीं स्क्रीन ते वेख सकते हो, ये टाइम मैगजीन दा बहुत ही हुन मशहूर कवर जो इन्होंने रीसेंटली कढ़िया वक् वक् सोशल मीडिया साडे अपने प्रोग्राम्स दे विच, न्यूज़ कवरेज दे विच, होर थावां ते इन्नू तुसीं जरूर वेख्या होना है। बट इहदी सिग्निफिकेंस मैं एक बारी फिर एम्फसाइज करना चाहती हाँ। जिस तरह तुसीं स्क्रीन ते देख सकते हो, ऑन द फ्रंट लाइन्स ऑफ इंडियाज फार्मर्स प्रोटेस्ट, आई कैन नॉट बी इंटिमिडेटेड, I cannot be bought. ना तुसी मैनू खरीद सकदे हो, ना तुसी मैनू डरा सकदे हो। ए हेडलाइन दे नाल साडे किसाना दे विच जो औरतां ने अपनी जगह दिखाई है, अजमाई है, उस नू अज टाइम मैगजीन वर्गे प्लेटफॉर्म्स रैकगनाइज़ कर रहे हैं। दिस इज़ ए ह्यूज ह्यूज डील। तो अज जिथे इंटरनेशनल वुमेन्स डे है, 20,000 एडिशनल औरतों ने पिछले कुछ दिनों दे विच अपनी हाजिरी इस अंदोलन दे विच लगाई है। कुछ पिक्चर तुसी जरूर पहले भी वेखिया होनी है पिछले कुछ दिनों दे विच, अज तुसी स्क्रीन ते भी वेख रहे हो। इत्थे तुसी गिनती देखो, यूनिटी देखो इन औरतों की, किस तरह ये सारे इत्थे मौजूद हैं ते दिखा रहे हैं कि देखो जी, जिथे इस अंदोलन की गल आती है, ये ना कि सिर्फ कोई एक स्टेट का अंदोलन है, ना कि किसी धर्म का, या ना कि सिर्फ एक तुसी कह लो किसान का अंदोलन रह गया है। ये एक जन अंदोलन जरूर है, बट ये जनानिया का अंदोलन है। एंड अगर किसानी दे तुसी नंबर्स नू वेखो, क्यों ये औरतों लई इन्ना इंपॉर्टेंट तुसी कह लो ये मूवमेंट इन्नी इंपॉर्टेंट हैगी। इफ यू लुक एट सम स्टैटिस्टिक्स फॉर एग्जाम्पल, यू नो, ये इन्फॉर्मेशन बहुत उभर के हुन आ रही है, तो मैनू भी थोड़ी जी हैरानी हो रही थी जो मैं रिसर्च कर रही थी इस प्रोग्राम बारे, कि अगर तुसी इंडिया की एग्रीकल्चर इंडस्ट्री नू देखो, 80% इंडिया दे विच एग्रीकल्चर इंडस्ट्री विच, खेतीबाड़ी दे विच 80% जनानिया कम कर दियां, भावें वह फार्मिंग दे विच या लेबरर तौर पर होए, अनऑफिशियल वर्कफोर्स तुसी कह लो, 80% जनानिया उस इंडस्ट्री विच कम कर दियां। तो जो उस जमीन की गल आती है, जो लैंड की गल आती है, दिस इज़ नॉट, किसी नूं भी ये नंबर शॉक नहीं करना चाहिए, बट इट इज़ अ शॉकिंग नंबर, 10% लैंड ओनर्स हैं औरतां। सो कम 80% कर रही हैं, लैंड ओन 10% कर दी हैं। सो यू नो, वंस अगेन ये जो प्रोटेस्ट हैगा, ये मोर्चा है, कुछ एहो जी फैक्ट्स अगे लैके आ रहा है जिहदे बारे मैनू नहीं लगता इन बिल्स नू रपील करन तो बाद भी कोई इन्हां नू इग्नोर कर सकता है, खास करके ये औरतां जो हुन एक इन्ने एक्टिव लैवल ते अपनी अपनी तुसी कह लो स्ट्रेंथ दिखा रही हैं। तो यू नो, वंस अगैन
ਅੱਜ ਆਪਾਂ ਸਿਰਫ ਇਸ ਅੰਦੋਲਨ ਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ, ਬਿਕੋਜ਼ ਇਹ ਤਾਂ ਇੱਕ ਚੀਜ਼ ਰੈਪ੍ਰਜੈਂਟ ਕਰਦਾ ਹੈ ਕਿ ਕਿਸ ਤਰ੍ਹਾਂ ਹਲੇ ਵੀ ਮਾਡਰਨ ਸੁਸਾਇਟੀ ਦੇ ਵਿੱਚ ਜਾਂ ਆਪਣੀ ਕਮਿਊਨਿਟੀ ਦੇ ਵਿੱਚ ਔਰਤਾਂ ਦੀ ਕੀ ਐਕਸਪੈਕਟੇਸ਼ਨਸ ਆਪਾਂ ਰੱਖਦੇ ਹਾਂ ਅਤੇ ਕੀ ਉਹਨਾਂ ਦੀ ਰਿਐਲਿਟੀ ਬਣ ਕੇ ਰਹਿ ਜਾਂਦੀ ਹੈ ਜਦੋਂ ਆਪਾਂ ਸੋਚਦੇ ਹਾਂ ਕਿ ਆਪਾਂ ਮਾਡਰਨ ਹਨ, ਪ੍ਰੋਗਰੈਸਿਵ ਹਨ ਜਾਂ ਸਿੱਖ ਹਨ। ਸਾਡੇ ਗੁਰੂਆਂ ਨੇ ਜੋ ਸਾਨੂੰ ਟੀਚਾ ਦਿੱਤਾ ਹੈ ਉਸ ਦੇ ਮੁਤਾਬਿਕ ਆਪਾਂ ਕੀ ਆਪਣੀ ਔਰਤਾਂ ਨੂੰ ਉਸ ਮੁਤਾਬਿਕ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਉਹਨਾਂ ਦੀ ਜਗ੍ਹਾ ਬਣਾ ਕੇ ਰੱਖਦੇ ਹਾਂ ਸੁਸਾਇਟੀ ਦੇ ਵਿੱਚ। ਇਹ ਸਾਰੀ ਚੀਜ਼ਾਂ 'ਤੇ ਗੱਲ ਕਰਾਂਗੇ, ਲਾਈਵ ਤੁਹਾਡੇ ਨਾਲ ਪੇਸ਼ ਹੋਇਆ। ਮੈਂ ਚਾਹੁੰਦੀ ਹਾਂ ਕਿ ਅੱਜ ਸਾਡੇ ਵਿਊਅਰਸ ਤੁਸੀਂ ਸਾਨੂੰ ਕਾਲ ਕਰਕੇ ਦੱਸੋ ਤੁਹਾਡਾ ਕੀ ਖਿਆਲ ਹੈ ਇਸ ਚੀਜ਼ ਬਾਰੇ ਕਿ ਅਗਰ ਤੁਸੀਂ ਸਿੱਖ ਹੋਣ ਦੇ ਨਾਤੇ ਆਪਣਾ ਕਮੈਂਟ ਰੱਖਣਾ, ਤੁਸੀਂ ਉਸ ਚੀਜ਼ ਨੂੰ ਲੈ ਕੇ ਪਾਰਟੀਸਿਪੇਟ ਕਰ ਸਕਦੇ ਹੋ ਸ਼ੋਅ ਦੇ ਵਿੱਚ ਕਿ ਇੱਕ ਸਿੱਖ ਹੋਣ ਦੇ ਨਾਤੇ ਤੁਹਾਨੂੰ ਲੱਗਦਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਜੋ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਸੀ ਉਹਦੇ ਮੁਤਾਬਿਕ ਆਪਾਂ ਰਹਿ ਰਹੇ ਹਾਂ। ਅਗਰ ਤੁਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਇਸ ਚੀਜ਼ ਦੇ ਵਿੱਚ ਹਿੱਸਾ ਲੈਣਾ, ਇਸ ਕਨਵਰਸੇਸ਼ਨ ਦੇ ਵਿੱਚ ਤੁਸੀਂ ਉਹ ਕਰ ਸਕਦੇ ਹੋ। ਇੱਕ ਵਰਕਿੰਗ ਵੂਮੈਨ ਹੋਣ ਦੇ ਨਾਤੇ, ਇੱਕ ਪ੍ਰੋਫੈਸ਼ਨਲ ਵੂਮੈਨ ਹੋਣ ਦੇ ਨਾਤੇ ਤੁਸੀਂ ਕੀ ਆਪਣਾ ਓਪੀਨੀਅਨ ਇਸ ਕਨਵਰਸੇਸ਼ਨ ਵਿੱਚ ਰੱਖਣਾ ਚਾਹੁੰਦੇ ਹੋ, ਮੈਂ ਜ਼ਰੂਰ ਅੱਜ ਤੁਹਾਡੇ ਸਾਰਿਆਂ ਤੋਂ ਸੁਣਨਾ ਚਾਹੁੰਦੀ ਹਾਂ। ਬਿਕੋਜ਼ ਵੰਸ ਅਗੇਨ ਇਟਸ ਇੰਟਰਨੈਸ਼ਨਲ ਵੂਮੈਨਸ ਡੇ, ਇਹ ਤੁਹਾਡਾ ਮੰਚ ਹੈ, ਤੁਹਾਡਾ ਪ੍ਰੋਗਰਾਮ ਹੈ ਅਤੇ ਅੱਜ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ। ਜ਼ਰੂਰ ਤੁਸੀਂ ਕਾਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਹੈਪੀ ਇੰਟਰਨੈਸ਼ਨਲ ਵੂਮੈਨਸ ਡੇ 'ਤੇ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਯੂ ਨੋ ਹਲੇ ਵੀ ਆਪਾਂ ਭਾਵੇਂ 2021 ਦੇ ਵਿੱਚ ਰਹਿੰਦੇ ਹਾਂ ਅਤੇ ਸਾਨੂੰ ਲੱਗਦਾ ਹੈ ਕਿ ਆਪਾਂ ਕਿੰਨਾ ਪ੍ਰੋਗਰੈਸ ਕਰ ਲਿਆ ਹੈ, ਖਾਸ ਕਰਕੇ ਜਿੱਥੇ ਜੈਂਡਰ ਇਕੁਆਲਿਟੀ ਦੀ ਗੱਲ ਆਉਂਦੀ ਹੈ, ਕਿੰਨਾ ਪ੍ਰੋਗਰੈਸ ਹਲੇ ਵੀ ਰਹਿੰਦਾ ਹੈ ਸਾਡੀ ਕਮਿਊਨਿਟੀ ਦੇ ਵਿੱਚ। ਐਂਡ ਯੂ ਨੋ ਇੱਕ ਸਿੱਖ ਹੋਣ ਦੇ ਨਾਤੇ ਸਾਨੂੰ ਇਸ ਚੀਜ਼ 'ਤੇ ਸਪੈਸ਼ਲੀ ਗੌਰ ਕਰਨਾ ਚਾਹੀਦਾ ਕਿ ਸਾਡੇ ਗੁਰੂਆਂ ਨੇ ਸਾਨੂੰ ਕੀ ਟੀਚਾ ਦੱਸਿਆ ਸੀ, ਕਿ ਆਪਾਂ ਉਸ ਟੀਚੇ ਦੇ ਮੁਤਾਬਿਕ ਅੱਜ ਰਹਿ ਰਹੇ ਹਾਂ, ਸਾਡੀ ਕੀ ਐਕਸਪੈਕਟੇਸ਼ਨਸ ਹੁੰਦੀਆਂ ਸਾਡੀ ਬੱਚੀਆਂ ਤੋਂ, ਸਾਡੀ ਬੀਵੀਆਂ ਤੋਂ, ਮਾਤਾਵਾਂ ਤੋਂ, ਕਿ ਉਹਨਾਂ ਦਾ ਰੋਲ ਕੀ ਹੋਏ, ਖਾਸ ਕਰਕੇ ਜਦੋਂ ਉਹ ਪ੍ਰੋਫੈਸ਼ਨਲ ਬਣ ਜਾਂਦੀਆਂ, ਰਾਈਟ। ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੀ ਡਿਸਪੈਰਿਟੀ, ਕਿਸ ਤਰ੍ਹਾਂ ਦੀ ਇਨਇਕੁਆਲਿਟੀ ਹੈਗੀ, ਉਹ ਤਾਂ ਸਾਨੂੰ ਸਾਫ਼ ਵੇਖਣ ਨੂੰ ਮਿਲਦਾ ਹਰ ਰੋਜ਼। ਸਾਨੂੰ ਖਬਰ ਦੇ ਵਿੱਚ ਕੁਛ ਨਾ ਕੁਛ ਅਨਫੋਰਚੁਨੇਟ ਸੁਣਨ ਨੂੰ ਮਿਲਦਾ ਹੈ, ਭਾਵੇਂ ਉਹ ਵਾਇਲੈਂਸ ਅਗੇਂਸਟ ਵੁਮੈਨ ਹੋਏ, ਭਾਵੇਂ ਉਹ ਵਰਕਪਲੇਸ ਦੀ ਇਨਇਕੁਆਲਿਟੀ ਹੋਏ। ਹੁਣ ਕਿਸਾਨ ਅੰਦੋਲਨ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਕੁਛ ਸਟਾਰਟਲਿੰਗ ਨੰਬਰਸ, ਕਿ ਜਿੱਥੇ ਔਰਤਾਂ ਦਾ ਜੋ ਵਰਕਫੋਰਸ ਦੇ ਵਿੱਚ ਰੋਲ ਹੈਗਾ, 80% ਔਰਤਾਂ ਖੇਤੀਬਾੜੀ ਦੇ ਵਿੱਚ ਕੰਮ ਕਰਦੀਆਂ, ਬਟ 10% ਉਹ ਉਸ ਲੈਂਡ ਨੂੰ ਓਨ ਕਰਦੀਆਂ ਜਿਹਦੇ ਉੱਤੇ ਦਿਨ ਰਾਤ ਉਹਨਾਂ ਦੀ ਮਿਹਨਤ ਲੱਗਦੀ ਹੈ। ਸੋ ਇਸ ਤਰ੍ਹਾਂ ਦੇ ਨੰਬਰਸ ਨੂੰ ਵੇਖ ਕੇ ਕੁਛ ਆਪਾਂ ਗੱਲ ਕਰਾਂਗੇ। ਮੈਂ ਇੱਕ ਵਾਰੀ ਫਿਰ ਤੁਹਾਨੂੰ ਕਹਿਣਾ ਚਾਹੁੰਦੀ ਕਿ ਅੱਜ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ, ਅਗਰ ਤੁਸੀਂ ਇੱਕ ਯੂ ਨੋ ਸਾਡੇ ਵਿਊਅਰ ਹੋਣ ਦੇ ਨਾਤੇ ਇੱਕ ਤੁਸੀਂ ਫੀਮੇਲ ਹੋ, ਵਰਕਿੰਗ ਪ੍ਰੋਫੈਸ਼ਨਲ ਹੋ, ਤੁਸੀਂ ਜ਼ਰੂਰ ਕਾਲ ਕਰੋ। ਅਗਰ ਤੁਸੀਂ ਇਸ ਚੀਜ਼ ਬਾਰੇ ਕੋਈ ਕਮੈਂਟ ਦੇਣਾ ਚਾਹੁੰਦੇ ਹੋ ਕਿਸੇ ਵੀ ਐਂਗਲ ਤੋਂ, ਆਈਡ ਲਵ ਟੂ ਹੀਅਰ ਫਰੋਮ ਯੂ, ਸੋ ਪਲੀਜ਼ ਜੁਆਇਨ ਅਸ। ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਅਸ਼ਮਿਤਾ, ਜਸ ਪੰਜਾਬੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਡਾਕਟਰ ਨਵਰੂਪ ਕੌਰ, ਇਟਸ ਸੋ ਗੁੱਡ ਟੂ ਹੈਵ ਯੂ ਔਨ ਦ ਸ਼ੋ, ਆਈ ਐਮ ਸੋ ਗਲੈਡ ਤੁਸੀਂ ਸਾਡੇ ਨਾਲ ਅੱਜ ਜੁੜੇ। ਡਾਕਟਰ ਕੌਰ, ਯੂ ਨੋ ਜਸਟ ਫਰੋਮ ਆਈ ਨੋ ਕਿ ਤੁਸੀਂ ਇੱਕ ਫੀਮੇਲ ਵਰਕਿੰਗ ਪ੍ਰੋਫੈਸ਼ਨਲ ਹੈਗੇ, ਯੂ ਹੈਵ ਅ ਫੈਮਲੀ ਐਂਡ ਯੂ ਨੋ ਯੂ ਵਰਕਡ ਵੈਰੀ ਹਾਰਡ, ਸੋ ਸਭ ਤੋਂ ਪਹਿਲੇ ਆਈ ਵਾਂਟ ਟੂ ਨੋ you know how do you feel ki saadi community vich jis tarah da level tusi achieve kita hai professionally that is easy to achieve, I mean ik sikhon de nate, or you think that tonu kuch barriers tod ke us muqam tak pahunchna paya? I think it depends on the kind of social construct and the family sort of background that you're coming from. I was very lucky that I had a very encouraging set of parents who always encouraged me to achieve my dreams, but I also know that I think in different constructs de vich talk kar sakde ha, je tusi
ਇੱਥੇ US ਦੇ ਵਿੱਚ ਬੋਰਨ ਜਾਂ ਰੇਜ਼ ਹੋ ਰਹੇ ਆ ਤੁਹਾਨੂੰ ਡਿਫਰੈਂਟ ਟਾਈਪ ਦੀ ਇਨਕਰੇਜਮੈਂਟ ਮਿਲਦੀ ਹੈ ਤੇ ਜੇ ਅਸੀਂ ਵਾਪਸ ਪਿੱਛੇ ਪੰਜਾਬ ਦੀ ਜਾਂ ਇੰਡੀਆ ਦੀ ਗੱਲ ਕਰਦੇ ਆ ਤਾਂ ਮੇਰੇ ਖਿਆਲ ਦੇ ਵਿੱਚ ਬੈਰੀਅਰਸ ਦਾ ਤਾਂ ਸ਼ਾਇਦ ਕੋਈ ਅੰਤ ਹੀ ਨਹੀਂ ਹੈ ਉੱਥੇ बिल्कुल बिल्कुल आई मीन आई एग्री एंड यू नो आई एम ग्लैड यू मैंशन दैट कि उत्थे ता ऑफकोर्स सिचुएशन बहुत वक्री हो जाती है बट उत्थों जदों साडे तुसी कह जो फर्स्ट जनरेशन इमीग्रेंट्स इत्थे आए आए हैगे उन्हां दे मंच ता इह हुंदा है कि आपां उस चीज़ नूं छड्ड के जा रहे हैं to get somewhat of a better life for the next generation, right? You know, you are one of the lucky ones, but tonu lagda hai ki most people us cheez nu actually chhad ke aande hai ki jo utthe barriers saadi aurtan te saadi bachiyan te place kitte jande hai unna nu utthe chhad aande hai tonu lagda hai to some extent kuch had tak oh itthe hi leke aande hai un same mindsets nu I think mindset actually nal hi travel hunda hai I think both men especially when you read female stories from all across the diaspora from US from Canada from England jithe ki Punjabi bahut der pehlon de aake baste hoye ya compared to states utthon vi jadon tusi aurtan diyan kahaniyan padde ho ya sunde ho ta mindset mere khayal ch bahut had tak travel nal hi hunda te ਹੁਣ ਤੱਕ ਕੁੜੀਆਂ ਨੂੰ ਬਹੁਤ ਸਾਰੇ ਜਿਹੜੇ ਬੈਰੀਅਰਸ ਆ ਉਹ ਫੇਸ ਕਰਨੇ ਪੈਂਦੇ ਆ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਕੰਪੇਅਰ ਟੂ ਮੇਲ ਮੈਂਬਰਸ ਆਫ ਦ ਸੋਸਾਇਟੀ ਹੁੰਦੀਆਂ ਨੇ Dr. Kaur, what would you say is the biggest challenge jo tuhanu lagda ki tusi face karde ho on a daily basis as a Punjabi woman who is also, you know, tusi hun vadde mukam tak pahunch chuke ho in the field of medicine, your mother, right? Kis tarah de challenges tusi face karde on a regular basis? Oh, I think even in the culture of medicine itself, you know, a female is not considered equally as poor as a male, and we still face that sort of you know, inequality on a day-to-day life. And even in medicine itself, there's such a revolution, you know, in at work every day on social media that we are putting up with the fight every day to gain our equal status. Wow. But in any case, you're still a success story. So, Dr. Kaur, tusi ki matlab, you know, what words of advice or encouragement main kahangi tusi dena chahnde ho, you know, un nikki bachiyan nu jinhan nu shayad inni support nahi mildi, jinni tuhanu mili hoye, but they still have ambitions and goals, right? Definitely, definitely. And I think, you know, to keep going, keep working on your dreams, regardless of, you know, whatever the society construct around you is, have faith in yourself. And as long as you are going on the right path and, you know, you're following your dreams, I don't think there's any stopping to, you know, you achieving your goals. Ji, bilkul. Thank you so much, Dr. Navroop Kaur. I appreciate you calling. Tusi hamesha saade naal judde ho, but today it was good to hear from you. Kuch hor caller saade naal jud chuke. Sat Sri Akaal, tusi on air ho. Hello. Hello. Sat Sri Akaal, tusi on air ho. Hello. Okay. So once again, you know, a show aaj main ओपन प्लेटफॉर्म रखे है बिकॉज आई वॉन्ट टू हीयर फ्रॉम यू एक चीज़ जो बहुत अनफॉर्चुनेट हो जाती है कि जो औरतों की गल होंगी आप एक कन तो सुन के दूजे तो उन्होंने डिसमिस कर देंगे बिकॉज ये चीज़ एक्सैप्टिड है साड़ी सोसाइटी में राइट कि औरतों की जगह तो जिते हैगी उत्थे ही है तो साल दे विच एक या दो बारी आप उन्होंने अप्रीशिएट करते हैं भावें मदरस डे होए या जिदा हुन अज इंटरनेशनल वूमेन्स डे हैगा बट उस तो ज़्यादा यू नो कोई वध गल हुंदी नहीं है बट आई थिंक इट्स सेफ टू से कि इस साल चेंज इज़ इन द एयर राइट कि इस साल खास करके जो एक पॉजिटिव चीज़ रही है इस अंदोलन की इस मोर्चे ने इस प्रोटेस्ट ने उन्होंने आवाज़ तो उन्होंने स्ट्रेंथ दिती है जो नॉर्मली सुप्रैसड वॉइसिस सन भावें वो डिफरेंट कैस्ट दे हों जिस तरह मजदूर कास्ट दलित कास्ट या एक इंटायर जेंडर
औरतों की जो गल आती है उन्होंने भी स्ट्रेंथ दिती है। पूरी दुनिया वेख रही है कि किस तरह ये माइनॉरिटी या ये सुप्रैसड ग्रुप इकट्ठे होकर उठ रहे हैं, अपने हक ले लड़ रहे हैं। सो गल हो रही है इंटरनेशनल वुमेन्स डे की, तुहाडे तो मैं सुनना चाहनी हाँ, जरूर कॉल करो सानू, शेयर योर ओपिनियंस। अगर तुसी एक यंग वर्किंग प्रोफेशनल हो, आई वॉन्ट हीयर फ्रॉम यू। इफ यूर मदर, आई वॉन्ट हीयर फ्रॉम यू। तुसी साडे बुजुर्ग साडी बीबियां हो, तुसी तद भी कॉल करके सानू दस सकते हो कि की तुसी एडवाइस देना चाहते हो साडी यंग वुमेन नू, जिन्हां ले शायद अजे भी ईवन इन मॉडर्न सोसाइटी, ईवन इन अमेरिका, कैनेडा, यूके, इस तरह दे फॉरवर्ड प्रोग्रेसिव कंट्रीज़ दे विच भी उन्होंने सुप्रैसड किया जा रहा है या उन्होंने अगे उन्नी इक्वालिटी उन्ने राइट्स नहीं मिल रहे जिन्हों बंदू मिलते हैं, राइट। सो गल हो रही है औरतों की, इट्स इंटरनेशनल वुमेन्स डे। गल इस तरह जारी रहेगी, प्रोग्राम लाइव तौर पेश करते रहेंगे। ब्रेक तो उस बार ब्रेक तो बाद एक बार फिर सारे का स्वागत, तुसी वेख रहे हो अज दा मुद्दा। तो अज आप गल कर रहे हैं इंटरनेशनल वुमेन्स डे की, तो औरतों नू खास करके जिथे अपनी पंजाब दी औरतों ने, इंडिया दी औरतों ने इस किसान अंदोलन दे विच अपनी जगह इन्ने वड्डे लैवल ते बना ली है, पूरी दुनिया उन्हां नू वेख रही है। सानू एक कम्यूनिटी, एक सिख कम्यूनिटी होने नाते अपने आप तो ये पुछना चाहिए कि आप भी औरतों नू उस लैवल तक चुकया है जिथे साडे गुरुआं ने उन्हां दी जगह बनाई सी। ते अज ओपन शो मैं रख्या है तुहाडे लई, तुसी जरूर कॉल करके अपने विचार साडे नाल सांझे करो, खास करके साडी यंग वर्किंग प्रोफेशनल वुमेन। तुहानू किस तरह के चैलेंजेस महसूस हो रहे, तुहानू लगता है कि तुहानू वो जगह, वो ओपरचुनिटीज़ दित्तियां गईआं जिस तरह की साडी, जिस तरह का साडा हैरीटेज, साडा टीचा सानू दसदा है, या तुसी अज भी स्ट्रगल कर रहे हो, एंड की तुहाडी स्ट्रगल है की। कॉलर साइड नाल जुड़ चुके हैं, सत श्री अकाल, तुसी ऑन एयर हो। Dr. Biba, so good to hear from you, one of our own. It's so good to see you. Aaj Dujji side te ho, normally tusi is passe baithe hunde ho. I'm so glad you're joining my show. You are, no, of course, of course. And you're a working professional, but tusi, you're like, I don't know how you manage it all, Dr. Biba, because I mean jo tuhanu jande hai, our viewers are very well aware. You're a medical professional, you have your own practice. Tusi artist kala vi karde ho, tusi saade naal show vi karde ho. Dr. Biba, you know, aaj main open platform rakhe hai. Do you think that aurtaan nu jithe saadi expectations, you know, considering it's 2021, apa sochde ha honi chahidi unna di jagah society vich ya Sikh society vich ਅੱਜ ਦੀ ਡੇਟ ਦੇ ਵਿੱਚ ਹੈਗੀ ਤੁਹਾਡੇ ਖਿਆਲ 'ਚ? ਮੇਰੇ ਖਿਆਲ ਨਾਲ ਤੇ ਡੈਫੀਨੇਟਲੀ ਹੁਣ ਹੈਗੀ ਹੈ, ਬਿਕੋਜ਼ ਯੂ ਨੋ ਨਾਓ ਦ ਵਰਲਡ ਹੈਜ਼ ਚੇਂਜਡ, ਪੀਪਲ ਨੋ ਕਿ ਯੂ ਨੋ ਕੁੜੀਆਂ ਵੀ ਉਹੀ ਉਹ ਕੰਮ ਕਰ ਸਕਦੀਆਂ ਨੇ, ਇਟਸ ਨਾਟ ਕਿ ਇੱਕ ਬੰਦੇ ਦਾ ਕੰਮ ਹੈ ਜਾਂ ਜਨਾਨੀ ਦਾ ਕੰਮ ਹੈ। ਆਈ ਥਿੰਕ ਕਿ ਯੂ ਨੋ ਨਾਓਡੇਜ਼ ਦ ਥਾਟ ਪ੍ਰੋਸੈਸ ਇਜ਼ ਚੇਂਜਿੰਗ, ਐਂਡ ਆਲਸੋ ਅਸੀਂ ਆਪਣੇ ਬੱਚਿਆਂ ਨੂੰ ਵੀ ਯੂ ਨੋ ਕਾਬਿਲ ਬਣਾ ਰਹੇ ਹਾਂ, ਫਿਊਚਰ ਜਨਰੇਸ਼ਨ ਨੂੰ ਵੀ ਅਸੀਂ ਚੇਂਜ ਕਰ ਰਹੇ ਹਾਂ ਕਿ ਯੂ ਨੋ ਕਿ it's not just like only a man doesn't have to be the professional, a woman can also be a professional, you know, or definitely I think times are changing. Ji, bilkul. Do you think Dr. Biba that you know, when you talk about jo saadi Sikh tradition hega, khas karke us community vich agar appa apni jo kuch you know sensitive cheeza hai paave o tusi gurdwarean nu le lo ya jis tarah saadi expectation hundi hai ke professional ta chalo is wonderful, but ek aurat di you know at home ki jagah honi chahidi hai. How do you feel about that? Mainu lagda hai ki look, honestly saade dharm vich te in Sikhi we are one of the only, one of the few religions jithe you know kitna kuch likha hoya hai ki aurtaan nu tusi ek you know respect or equality deni chahiye. Unfortunately bahut sari like culturally bahut sari jagah te wo equality nahi hai halle, you know, kai karan che bhi jo female or male roles hunde ne, you know, wo ajhe bhi उस पर स्टैंड कर देने और आई थिंक कि हौली हौली
टाइम्स चेंज हो रहे हैं बट डेफिनेटली कई चीज़ों को बहुत टाइम लगता है. देयर इज स्टिल इनइक्वालिटी इन मेनी प्लेसेस. जी बिल्कुल बिल्कुल. एंड इम्प्रूवमेंट्स विल definitely need to be made. Dr. Biba, once again, you know, you're unique to seek a unique case. Like you're a working professional to seek your mother. and you're an active member of the community. So I guess, how do you do it? Do you have any words of advice? I think a question bahut aanda hai, Ashmita. Mainu log bahut puchde ne ki how do you do it? How do you manage, right? Te main hamesha kehni hai ki tusi mainu dekhde ho. कि मैं एक थोड़े सामने मैं हूँ बट सॉरी स्पीकिंग ऑफ मदर यू कैन हियर माय किड इन द बैकग्राउंड आई अपोलोजाइज. नो वरीज. आई वाज सेइंग कि यू नो मैंने लोग कहते हैं कि तुम किस तरह कर दे और मैं कहनी हूँ तुम मैनू देख रहे हो बट देयर इज एन आर्मी बिहाइंड मी. सो यू नो कल्ले कुछ नहीं हो सकता एंड इट्स बिकॉज आई हैव सो मच सपोर्ट एंड लव. यू नो जिथे भी ले लो, आई मीन वेदर comes to my husband, my in-laws, my parents, my siblings, my friends, and you know, oh, sare support de naal main eh sab kuch kar sakti ha. What a good answer. I love that. Thank you so much, Dr. Biba, one of our own, and definitely a trailblazing woman. It's always good to have you. Thank you again. Thank you. And Ashmita, I want to say that tusi sare sun rahe ho, but Ashmita, I want to say your mom, Penny G, is also a pillar and an example to us. You know, us in the next generation, we've learned and seen her, and I'm seeing you follow, you know, the same way. And I'm so proud of you. Thank and you. I'm honored to be part of Just Punjabi and also part of your inner circle and, oh, and to be able to follow example. Absolutely. And family, yeah. Bilkul, absolutely. Thank you so much. Such kind Thank words. Thank you to all our viewers. Always and a pleasure. And happy Women's Day. Happy International Women's Day to you as well. Sasikal, tusi on air. Hello, Ashmita ji, Sasikal. Sasikal. Hardev ji, good to have you again as always. Dasso, Tawada ki vichar hai is International Women's Day te is topic te apa gal kar rahe hain. Tusi ki kehna chahoge? हाँ जी सब तो पहला तो मैं एक तुहानू कंग्रेचुलेशन देना चाहुंना सारे विमेन नू सारे वर्ल्ड दियां नू हैप्पी विमेन्स डे जी. और ये जड़ी हैगा हाँ जी हाँ आवाज ज़्यादा वापस आ रही है पता नहीं सॉरी हाँ जी ओके हाँ जी ये जड़ी विमेन है ना ये कुदरत दी सर्वश्रेष्ठ रचना है जिहड़ी परमात्मा ने कीती है जी. हाँ जी जी ये जिहड़ियां औरतां ने ना तुसी पंजाब दीयां औरतां दी गल करदे हो जां इंडिया दीयां ये राणी झांसी ते माई भागो दीयां वारस ने जी. ये ठीक है हमेशा दबा के रखा गया औरत नूं पर इस तरह नहीं है गल. औरत जिहड़ी है ये आदमी वास्ते बहुत ही एक गाइडेंस दा विश्वास दा एक है जड़ा सेंस या साधन या किसी भी जड़ा आदमी जड़ा हुंदा ना कुछ कर सकता कुछ बनता वा उदे पिछे एक औरत दा हाथ हुंदा जी. बिल्कुल जी. अज दा जड़ा है संघर्ष आपां देख रहे हां इहदे च हुण अज किन्नियां औरतां कट्टियां होईयां ने इत्थे ये शक्ति जड़ी है दसदी आ कि औरतां दे विच वी बहुत ज्यादा वड्डी शक्ति आ ਜਿਹੜੀ ਇੱਕ ਆਪਣੀ ਬਹੁਤ ਹੀ ਬਜ਼ੁਰਗ ਸੀਗੀ ਜਿਹਨੂੰ ਕੰਗਣਾ ਨੇ ਇੱਕ ਵਾਰੀ ਕਿਹਾ ਸੀ ਕਿ ਦਿਹਾੜੀ ਤੇ ਲਿਆਂਦੀਆਂ ਨੇ 100 ਰੁਪਏ ਦੀ. ਹਾਂਜੀ ਅੱਜ ਕੇਜਰੀਵਾਲ ਨੇ ਉਹਨੂੰ ਸੱਦ ਕੇ ਆਪਣੇ ਕੋਲ ਤੇ ਉਹਨੂੰ ਅਵਾਰਡ ਦਿੱਤਾ ਹੈ. ਹਾਂਜੀ ਆਈ ਸਾ ਜੀ ਜੀ ਜੀ. ਸੋ ਔਰਤ ਜਿਹੜੀ ਆ ਇਹ ਬੜੇ ਚਿਰਾਂ ਤੋਂ ਸਾਡੇ ਸਮਾਜ ਵਿੱਚ ਦੱਬੀ ਕੁਚਲੀ ਸੀਗੀ ਪਰ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਤੋਂ ਵੇਖੀਏ ਤੇ ਬਹੁਤ ਵੱਡਾ ਦਰਜਾ ਦਿੱਤਾ. ਗੁਰੂ ਨਾਨਕ ਦੇਵ ਜੀ ਨੇ ਕਿਹਾ ਭੰਡ ਜੰਮੀ ਹੈ ਭੰਡ ਨਿੰਮੀ ਹੈ ਭੰਡ ਮੰਗਣ ਵਿਆਹੋ ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ ਭੰਡ ਮੂਆ ਭੰਡ ਪਾਲੀਐ ਭੰਡ ਹੋਵੇ ਬੰਧਾਨ ਸੋ ਕਿਉਂ ਮੰਦਾ ਆਖੀਐ ਜਿਤ ਜੰਮੈ ਰਾਜਾ. ਬਿਲਕੁਲ. ਜਿਹੜੀ ਰਾਜਾ ਨੂੰ ਵੀ ਜਨਮ ਦਿੰਦੀ ਆ ਉਹਨੂੰ ਮੰਦਾ ਕਿਉਂ ਕਿਹਾ ਜਾਵੇ. ਸੋ ਔਰਤ ਜਿਹੜੀ ਆ ਬਹੁਤ ਵੱਡੀ ਸ਼ਕਤੀ ਹੈ ਮਨੁੱਖ ਦੀ ਕਾਮਯਾਬੀ ਪਿੱਛੇ ਤੇ ਇਹਦੇ ਤੋਂ ਹੀ ਸਾਰਾ ਸੰਸਾਰ ਚੱਲਦਾ ਆ ਤੇ ਸਾਨੂੰ ਚਾਹੀਦਾ ਪਰਿਵਾਰਾਂ ਵਿੱਚ ਇਹਨੂੰ ਪੂਰਾ ਇੱਜ਼ਤ ਸਨਮਾਨ ਦੇਣਾ ਚਾਹੀਦਾ. ਜਦੋਂ ਕਿ ਇਸ ਦੇ ਉਲਟਿਆ ਮੈਨੂੰ ਜਸਵੰਤ ਸਿੰਘ ਕਮਲ ਦੇ ਨਾਵਲ ਦੀ ਇੱਕ ਸੈਂਟੈਂਸ ਯਾਦ ਆਇਆ ਕਿ ਔਰਤ ਨੂੰ ਸਾਡੇ ਸਮਾਜ ਵਿੱਚ ਕਿਵੇਂ ਸਮਝਿਆ ਜਾਂਦਾ ਸੀਗਾ ਕਿ ਵਿਆਹ ਸਮੇਂ ਭਾਰ ਤੇ ਵਿਆਹ ਦੇ ਪਿੱਛੋਂ ਜੇ ਬਦਕਿਸਮਤੀ ਨਾਲ
ਲੜਕੀ ਜੰਮ ਬੈਠੇ ਤਾਂ ਮਨਹੂਸ ਸਮਝੀ ਜਾਂਦੀ ਹੈ। ਜਿਹੜੀ ਕਿ ਔਰਤ ਹੀ ਸੰਸਾਰ ਨੂੰ ਚਲਾਉਣ ਵਾਲੀ ਆ, ਔਰਤ ਹੀ ਉਹਨੂੰ ਮਨਹੂਸ ਸਮਝਦੀ ਆ। ਸੋ ਲੋੜ ਹੈ ਔਰਤ ਔਰਤ ਦੀ ਸ਼ਕਤੀ ਬਣੇ ਤੇ ਇਹਦੇ ਵਿੱਚ ਇਹ ਵਿਸ਼ਵਾਸ ਪੈਦਾ ਕਰੇ ਕਿ ਜੋ ਕੁਝ ਮੈਂ ਹਾਂ ਉਹ ਮੈਂ ਹੀ ਹਾਂ। ਹਰ ਔਰਤ ਜਿਹੜੀ ਹੈ ਆਪਣੇ ਆਪ ਨੂੰ ਉਹ ਸਮਝੇ ਤੇ ਪਰਿਵਾਰ ਵਿੱਚ ਉਹਦਾ ਬਹੁਤ ਵੱਡਾ ਰੋਲ ਆ ਤੇ ਸਾਡੇ ਮੇਲ ਮੈਂਬਰ ਦਾ ਫਰਜ਼ ਬਣਦਾ। ਬਿਲਕੁਲ, ਐਬਸੋਲੂਟਲੀ, ਥੈਂਕ ਯੂ ਸੋ ਮਚ ਤੁਹਾਡੇ ਇਨ ਵਿਚਾਰਾਂ ਲਈ। ਕਿੰਨੇ ਇੰਪੋਰਟੈਂਟ ਤੁਸੀਂ ਇਹ ਗੱਲ ਰੱਖੀ ਹੈ ਕਿ ਔਰਤ ਨੂੰ ਪਤਾ ਹੋਣੀ ਚਾਹੀਦੀ ਕਿ ਉਹਦੀ ਕੀ ਜਗ੍ਹਾ ਹੈ ਅਤੇ ਆਪਣੀ ਇੰਪਾਵਰਮੈਂਟ, ਤੁਹਾਡੀ ਸ਼ਕਤੀ ਆਪਣੇ ਆਪ ਤੋਂ ਆਉਂਦੀ ਹੈ। ਬਟ ਉਹਨਾਂ ਦਾ ਜੋ ਮੇਲ ਸਪੋਰਟ ਸਿਸਟਮ ਹੈ ਉਹਨੂੰ ਵੀ ਅੱਗੇ ਆ ਕੇ ਸਪੋਰਟ ਕਰਨੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਨਿਊ ਜਰਸੀ ਤੋਂ ਸੁਰਿੰਦਰ ਕੌਰ ਬੋਲ ਰਹੀ ਹਾਂ। ਸਤਿ ਸ਼੍ਰੀ ਅਕਾਲ ਜੀ ਸੁਰਿੰਦਰ ਜੀ, ਦੱਸੋ। ਮੈਂ ਸਭ ਤੋਂ ਪਹਿਲਾਂ ਤੇ ਵਧਾਈ ਦੇਣੀ ਚਾਹੁੰਦੀ ਹਾਂ ਤੁਹਾਡੇ ਚੈਨਲ ਨੂੰ, ਤੁਹਾਨੂੰ, ਕਿ ਤੁਸੀਂ ਇਹ ਜਿਹੜਾ ਮੁੱਦਾ ਅੱਜ ਲਿਆਂਦਾ। ਮੈਂ ਸੋਚਦੀ ਸੀਗੀ ਕਿ ਤੁਸੀਂ ਲਿਆਓਗੇ ਕਿਉਂਕਿ ਅੱਜ ਇੰਟਰਨੈਸ਼ਨਲ ਵੁਮਨ ਡੇ ਆ, ਤੇ ਮੈਂ ਅੱਜ ਦਾ ਦਿਨ ਜਿਹੜਾ ਉਹ ਸਮਰਪਿਤ ਕਰਦੀ ਹਾਂ ਕਿਸਾਨ ਅੰਦੋਲਨ ਨੂੰ। ਤੇ ਉਹਦੇ ਵਿੱਚ ਇਹ ਆ ਕਿ ਜਿਸ ਤਰ੍ਹਾਂ ਆਪਾਂ ਦਸੰਬਰ ਦੇ ਵਿੱਚ ਦਿਨ ਆਇਆ ਸਾਹਿਬਜ਼ਾਦਿਆਂ ਦਾ, ਤੇ ਉਹਦੇ ਵਿੱਚ ਮਾਤਾ ਗੁਜਰੀ ਜੀ ਦਾ ਰੋਲ ਆਪਾਂ ਅਣਡਿੱਠਾ ਨਹੀਂ ਕਰ ਸਕਦੇ। ਬਿਲਕੁਲ, ਕਿ ਕਿਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਬੱਚਿਆਂ ਨੂੰ, ਭਾਵੇਂ ਠੀਕ ਹੈ ਉਹਨਾਂ ਨੇ ਟੀਚਿੰਗਸ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋਣਗੀਆਂ, ਉਹਨਾਂ ਦੇ ਪਿਤਾ ਦਾਦੇ ਦੀਆਂ, ਪਰ ਜਿਹੜੀ ਉਸ ਉਹ ਰਾਤਾਂ ਜਿਹੜੀਆਂ ਬੱਚਿਆਂ ਨੇ ਮਾਤਾ ਗੁਜਰੀ ਜੀ ਦੇ ਨਾਲ ਕੱਟੀਆਂ, ਤੇ ਉਹ ਮਾਤਾ ਗੁਜਰੀ ਜੀ ਨੇ ਕਿੱਦਾਂ ਉਹਨਾਂ ਨੂੰ ਤਿਆਰ ਕੀਤਾ, ਕਿਸ ਤਰੀਕੇ ਨਾਲ ਉਹਨਾਂ ਨੇ ਉਹ ਧਰਮ ਦੇ ਖਾਤਰ, ਉਸ ਮਨੁੱਖਤਾ ਦੀ ਖਾਤਰ, ਉਸ ਜ਼ੁਲਮ ਦਾ ਟਾਕਰਾ ਕਿਸ ਬਹਾਦਰੀ ਨਾਲ ਕੀਤਾ। ਸੋ ਉਹ ਵੀ ਵਿਮਨ ਡੇ ਨੂੰ ਹੀ ਸਮਰਪਿਤ ਆ ਉਹ ਜਿਹੜੀ ਉਹਨਾਂ ਦੀ ਗੱਲ ਆ। ਫਿਰ ਉਸ ਤੋਂ ਬਾਅਦ ਵੀ ਜਿਹੜੀ 26 ਜਨਵਰੀ ਤੱਕ ਮੈਂ ਜਿੱਦਾਂ ਵੇਖਿਆ, ਤੁਹਾਨੂੰ ਵੇਖਿਆ ਉੱਥੇ ਮੋਰਚੇ ਦੇ ਵਿੱਚ ਡੱਡਿਆ, ਉੱਥੇ ਜਿੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ, ਜਿੱਥੇ ਲੜਾਈ ਆ ਇੰਨੀ ਜ਼ਿਆਦਾ, ਉੱਥੇ ਸਕੇਰੀ ਸੀਗਾ ਵਾਤਾਵਰਨ, ਉਹਦੇ ਵਿੱਚ ਸੁਮਤਾ ਜੀ ਪੂਰੇ ਡਟੇ ਹੋਏ ਸੀ। ਤੇ ਹੁਣ ਜਿਹੜਾ ਇੰਟਰਨੈਸ਼ਨਲ ਵਿਮਨ ਡੇ ਦਾ ਅੱਜ ਜੋ ਚਲਾਅ ਵੇਖਿਆ, ਮੈਂ ਰਾਤ ਤੋਂ ਹੀ ਵਾਚ ਕਰ ਰਹੀ ਸੀਗੀ, ਕਿਸ ਤਰੀਕੇ ਦੇ ਨਾਲ ਉਹ ਸਾਰੇ ਪੰਡਾਲ ਜਿਹੜੇ ਆ ਸਾਰੇ ਬਾਰਡਰਾਂ ਦੇ, ਉਹ ਸਿੱਧ ਕਰ ਦਿੱਤਾ ਆਪਣੇ ਪੰਜਾਬ ਦੀਆਂ ਔਰਤਾਂ ਨੇ, ਕਿ ਵਾਕਿਆ ਹੁਣ ਔਰਤ ਜਿਹੜੀ ਆ ਉਹ ਪਿੱਛੇ ਨਹੀਂ ਰਹਿ ਗਈ। ਔਰਤ ਜਿਹੜੀ ਆ ਉਹ ਬਰਾਬਰ ਤੋਂ ਹੀ ਅੱਗੇ ਲੰਘ ਗਈ। ਜਿਸ ਤਰੀਕੇ ਨਾਲ ਘਰਾਂ ਨੂੰ ਛੱਡਣਾ ਔਰਤ ਲਈ ਬੜਾ ਔਖਾ, ਬੜਾ ਔਖਾ ਘਰਾਂ ਨੂੰ ਛੱਡਣਾ, ਪਰ ਉਹ ਘਰ ਬਾਰ ਛੱਡ ਕੇ ਆਪਣੇ ਬੱਚਿਆਂ ਨੂੰ ਆਪਣਾ ਸਭ ਕੁਛ ਕਿੱਦਾਂ ਉਹ ਮੈਨੇਜ ਕਰਕੇ, ਤੇ ਕਿਸ ਤਰੀਕੇ ਨਾਲ ਅੱਜ ਲਾਈਆਂ ਹਰਿਆਂ ਤੇ ਹਰਿਆਂ ਤੇ ਪੀਲਿਆਂ ਦੁਪੱਟਿਆਂ ਦੇ ਨਾਲ ਸਾਰੀ ਧਰਤੀ ਜਿਹੜੀ ਐਨ ਫੁੱਲਾਂ ਵਾਂਗੂ ਖਿੜੀ ਪਈ ਸੀ, ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਹ ਜਿਹੜਾ ਆ ਨਾ ਇੱਕ ਇਤਿਹਾਸਕ ਮਾਈਲਸਟੋਨ ਅੱਜ ਕੱਢਿਆ ਗਿਆ, ਤੇ ਇਹ ਤੋਂ ਗਾਂਹ ਹੀ ਜਾਣਗੇ ਜਾਣਗੀਆਂ ਸਾਡੀਆਂ ਭੈਣਾਂ, ਪਛਾਣ ਹੀ ਹੁਣ ਜਾਣਗੀਆਂ, ਤੇ ਇਹ ਹਿਸਟਰੀ ਬਦਲ ਕੇ ਰੱਖ ਦਿੱਤੀ ਉਹਨਾਂ ਨੇ, ਪੂਰਾ ਇਤਿਹਾਸ ਹੀ ਤੇ ਬਦਲ ਕੇ ਰੱਖ ਦਿੱਤਾ। ਮੇਰਾ ਅੱਜ ਦੇ ਦਿਨ ਇਹੀ ਸੁਣਿਆ ਕਿ ਪਰਮਾਤਮਾ ਇਹਨਾਂ ਨੂੰ ਹੋਰ ਵੀ ਜ਼ਿਆਦਾ ਅੱਗੇ। ਬਿਲਕੁਲ ਬਿਲਕੁਲ, ਥੈਂਕ ਯੂ ਸੋ ਮਚ ਸੁਰਿੰਦਰ ਜੀ। ਐਂਡ ਆਈ ਥਿੰਕ ਇਸ ਗੱਲ ਦੇ ਨਾਲ ਤਾਂ ਆਪਾਂ ਸਾਰੇ ਸਹਿਮਤੀ ਰੱਖ ਸਕਦੇ ਹਾਂ ਕਿ ਪਿੱਛੇ ਤਾਂ ਹੁਣ ਇਹਨਾਂ ਨੇ ਨਹੀਂ ਹਟਣਾ, ਅੱਗੇ ਹੀ ਵਧਣਗੀਆਂ। ਪ੍ਰੋਗਰਾਮ ਇਸ ਤਰ੍ਹਾਂ ਜਾਰੀ ਰਹੇਗਾ, ਤੁਹਾਡੇ ਤੋਂ ਮੈਂ ਸੁਣਨਾ ਚਾਹੁੰਦੀ ਹਾਂ ਅੱਜ ਤੁਹਾਡੀ ਗੱਲ ਆਪਾਂ ਰੱਖ ਰਹੇ ਹਾਂ, ਇੰਟਰਨੈਸ਼ਨਲ ਵੁਮੈਨਸ ਡੇ ਹੈਗਾ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ। ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ, ਅਤੇ ਅੱਜ ਦਾ ਮੁੱਦਾ ਹੈਗਾ ਇੰਟਰਨੈਸ਼ਨਲ ਵੁਮੈਨਸ ਡੇ। ਇੱਕ ਪਾਸੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਸਾਡੀ ਜਨਾਨੀਆਂ, ਸਾਡੀ ਬੱਚੀਆਂ ਕਿਸ ਤਰ੍ਹਾਂ ਆਪਣੀ ਜਗ੍ਹਾ ਬਣਾ ਰਹੀਆਂ, ਖਾਸ ਕਰਕੇ ਜਿੱਥੇ ਕਿਸਾਨ ਅੰਦੋਲਨ ਦੀ ਗੱਲ ਆਉਂਦੀ ਹੈ, ਬੈਜਾ ਬੈਜਾ ਕਰਤੀ ਹੈ ਇਨ ਲੇਡੀਜ਼ ਨੇ, ਇੰਨੀ ਤੁਸੀਂ ਕਹਿ ਲਓ ਸਟਰੈਂਥ ਇਹਨਾਂ ਨੇ ਦਿਖਾਈ ਹੈ ਕਿ ਪੂਰੀ ਦੁਨੀਆ, ਮੇਨ ਸਟ੍ਰੀਮ ਵੈਸਟਰਨ ਮੀਡੀਆ, ਟਾਈਮ ਮੈਗਜ਼ੀਨ ਤੱਕ ਇਹਨਾਂ ਨੂੰ ਇਗਨੋਰ ਨਹੀਂ ਕਰ ਪਾਈ, ਇਹਨਾਂ ਨੂੰ ਦਬਾ ਨਹੀਂ ਪਾਈ। ਮੈਂ ਤਾਂ ਕਹਾਂਗੀ ਇਹਨਾਂ ਨੇ ਆਪਣੀ ਜਗ੍ਹਾ ਨਾ ਕਿ ਸਿਰਫ ਬਣਾਈ ਹੈ, ਇਹਨਾਂ ਨੇ ਜਿੱਥੇ ਇਹਨਾਂ ਨੂੰ ਰੱਖਿਆ ਸੀ ਉਹ ਦੂਰ ਪਿੱਛੇ ਛੱਡ ਚੁੱਕੀ ਹੈ। ਬਟ ਦੂਜੇ ਪਾਸੇ ਸਾਨੂੰ ਇਹ ਜ਼ਰੂਰ ਰੈਕਗਨਾਈਜ਼ ਕਰਨਾ ਚਾਹੀਦਾ ਕਿ ਹਾਲੇ ਕਿੰਨਾ ਪ੍ਰੋਗਰੈਸ ਬਾਕੀ ਹੈ, ਕਿ ਹਾਲੇ ਵੀ ਔਰਤਾਂ ਨੂੰ ਕਿਸ ਤਰ੍ਹਾਂ ਡਿਸਐਨਫਰੈਂਚਾਈਜ਼ ਕੀਤਾ ਜਾ ਰਿਹਾ ਹੈ। ਇੰਡੀਆ ਦੇ ਵਿੱਚ ਤਾਂ ਚਲੋ ਗੱਲ ਵੱਖਰੀ ਹੈਗੀ, ਬਟ ਜਦੋਂ ਆਪਾਂ US, ਕੈਨੇਡਾ, ਅਮੈਰੀਕਾ ਦੀ ਗੱਲ ਕਰਦੇ ਹਾਂ, ਉੱਥੇ ਵੀ ਇੱਕ ਫਰੇਜ਼, ਇੱਕ ਟਰਮ ਹੈਗੀ, ਇਟਸ ਕਾਲਡ ਦ ਗਲਾਸ ਸੀਲਿੰਗ, ਕਿ ਜਿੱਥੇ ਇੱਕ ਬੰਦੇ ਲਈ ਕੋਈ ਅੰਤ ਨਹੀਂ, ਕੋਈ ਸੀਲਿੰਗ ਨਹੀਂ ਹੈਗੀ ਕਿ ਉਹ ਕਿੰਨਾ ਉੱਤੇ ਜਾ ਸਕਦੇ ਆ। ਇੱਕ ਔਰਤ ਲਈ ਇੱਕ ਸੀਲਿੰਗ ਹੈਗੀ
ਕੱਚ ਦੀ ਸੀਲਿੰਗ ਬਣੀ ਹੋਈ ਹੈ, ਦੇਖਣ ਨੂੰ ਲੱਗਦਾ ਉੱਥੇ ਕੁਛ ਨਹੀਂ ਹੈ ਕਿ ਔਰਤ ਕਿੰਨਾ ਮਰਜ਼ੀ ਉਹ ਕਲਾਈਮ ਕਰ ਸਕਦੀ ਹੈ, ਸਕਸੈਸ ਹਾਸਿਲ ਕਰ ਸਕਦੀ ਹੈ, ਬਟ ਉਹਦੇ ਲਈ ਇੱਕ ਰੁਕਾਵਟ ਉੱਥੇ ਹੈਗੀ। ਸੋ ਇਹਦੀ ਗੱਲ ਹੋ ਰਹੀ ਹੈ, ਤੁਹਾਡੇ ਨਾਲ ਮੈਂ ਅੱਜ ਗੱਲ ਕਰ ਰਹੀ ਹਾਂ, ਤੁਹਾਡੇ ਤੋਂ ਸੁਣਨਾ ਚਾਹੁੰਦੀ। ਤੁਸੀਂ ਜ਼ਰੂਰ ਸਾਡੇ ਨਾਲ ਕਾਲ ਕਰਕੇ ਆਪਣੇ ਵਿਚਾਰ ਰੱਖ ਸਕਦੇ ਹੋ। ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਅਸ਼ਮਿਤਾ ਜੀ ਸ਼ਿਕਾਗੋ ਤੋਂ ਬੋਲ ਰਹੇ ਹਾਂ, ਡਾਕਟਰ ਬਾਜਵਾ। ਸਤਿ ਸ਼੍ਰੀ ਅਕਾਲ ਡਾਕਟਰ ਬਾਜਵਾ, ਆਲਵੇਜ਼ ਗੁੱਡ ਟੂ ਹੈਵ ਯੂ ਪ੍ਰੋਗਰਾਮ ਦੇ ਵਿੱਚ। ਤੁਸੀਂ ਹਮੇਸ਼ਾ ਸਾਡੇ ਨਾਲ ਆਪਣੇ ਸੁਲਝੇ ਹੋਏ ਵਿਚਾਰ ਰੱਖਦੇ ਹੋ। ਅੱਜ ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੋਗੇ ਸਰ? ਹਾਂਜੀ, ਪਹਿਲਾਂ ਤਾਂ ਮੈਂ ਇਹ ਅੱਜ ਇੰਟਰਨੈਸ਼ਨਲ ਵੂਮਨਸ ਡੇ ਹੈ, ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਇਹ ਇਕੱਲੀ ਆਪਣੀਆਂ ਲੇਡੀਜ਼ ਨੂੰ ਵਧਾਈ ਨਹੀਂ, ਇਹ ਸਭ ਨੂੰ ਹੈ, ਕਿਉਂਕਿ ਇਹ ਸਾਡਾ ਇੱਕ ਅਨਟੁੱਟ ਪਾਰਟ ਹੈ, ਜਿਹੜਾ ਲੇਡੀ ਹੈ, ਵੂਮਨ ਹੈ, ਭੈਣ ਹੈ, ਮਦਰ ਹੈ, ਸਾਰੇ ਰੋਲ ਉਹ ਕਰਦੀ ਹੈ। ਔਰ ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਅਗਰ ਇੱਕ ਫੀਮੇਲ ਜਾਂ ਲੇਡੀ ਪੜ੍ਹ ਜਾਵੇ ਤਾਂ ਉਹ ਆਪਣੇ ਸਾਰੇ ਪਰਿਵਾਰ ਨੂੰ ਪੜ੍ਹਾ ਦਿੰਦੀ ਹੈ। ਬਿਲਕੁਲ ਬਿਲਕੁਲ। ਸੋ ਇਹ ਇੱਕ ਐਸੀ ਚੀਜ਼ ਹੈ। ਬਾਕੀ ਇਹ ਚੀਜ਼ ਹੈ ਜੀ, ਦੇਖੋ ਥੋੜਾ ਜਿਹਾ ਇਹਦੇ ਚ ਫਰਕ ਹੁਣ ਤਾਂ ਅੱਜ ਕੱਲ ਰਿਹਾ ਨੀ। ਆਮ ਏ ਵੈਰੀ ਆਪਟੀਮਿਸਟਿਕ ਮੈਨ, ਕਿਉਂਕਿ ਮੇਰੀ ਇੱਕ ਸਿਸਟਰ ਸੀ, ਅਸੀਂ ਤਿੰਨ ਭਰਾ ਸੀ ਜੀ, ਔਰ 52 ਈਅਰ ਪਹਿਲਾਂ ਉਹ ਮੈਡੀਕਲ ਕਾਲਜ ਦਾਖਲ ਹੋਈ ਸੀ। ਔਰ ਜਰੂਰ ਸਾਡੀ ਫੈਮਿਲੀ ਜਿਹੜੇ ਚਾਚੇ ਤਾਏ ਸੀ, ਭੂਆ, ਥੋੜਾ ਜਿਹਾ ਉਹਦੇ ਚ ਰਿਐਕਸ਼ਨ ਹੁੰਦਾ ਸੀ ਬਈ ਲੜਕੀ ਨੂੰ ਪੜ੍ਹਾ ਕੇ ਕੀ ਕਰੋਗੇ ਤੁਸੀਂ, ਫਿਰ ਇਹਦਾ ਵਿਆਹ ਵੀ ਕਰਨਾ ਹੈ, ਪਿੱਛੇ ਪੈ ਰਿਹਾ। ਸੋ ਅਸੀਂ ਤਾਂ ਉਹਨਾਂ ਚੀਜ਼ਾਂ ਤੋਂ ਬਹੁਤ ਉੱਪਰ ਸੀ, ਔਰ ਮੈਂ ਚਾਹੁੰਦਾ ਕਿ ਸਾਰੇ ਲੋਕ ਇਹਦੇ ਉੱਤੋਂ ਉੱਠਣ। ਅਗਰ ਤੁਹਾਨੂੰ ਆਪਣੇ ਪੋਤਰੇ ਪੋਤਰੀਆਂ ਪੜ੍ਹੇ ਚਾਹੀਦੇ ਆ ਤੇ ਤੁਹਾਡੇ ਦੋਤੇ ਦੋਤੀਆਂ ਵੀ ਪੜ੍ਹੇ ਚਾਹੀਦੇ ਆ ਜੀ। ਇਸ ਕਰਕੇ ਕੁੜੀ ਨੂੰ ਬਿਲਕੁਲ ਬਹੁਤ ਜ਼ਰੂਰੀ ਪੜ੍ਹਾਉਣਾ ਚਾਹੀਦਾ ਜੀ, ਬਿਲਕੁਲ। ਹੁਣ ਤਾਂ ਵੈਸੇ ਬਹੁਤ ਅੱਛਾ ਟਾਈਮ ਆ ਗਿਆ ਕਿ ਕੋਈ ਬੜਾ ਲੰਮਾ ਚੌੜਾ ਫਰਕ ਨਹੀਂ ਰਿਹਾ ਕੁੜੀਆਂ ਦਾ ਮੁੰਡਿਆਂ ਦਾ, ਪਰ ਜਿਹੜਾ ਇੱਕ ਵੈਸਟਰਨ ਵਰਲਡ ਹੈ, ਅਗਰ ਅਸੀਂ ਇੱਥੋਂ ਦੀ ਲਾਈਫ ਨੂੰ ਦੇਖੀਏ, ਇਹਦੇ 'ਚ ਤਾਂ ਵੂਮਨ ਦਾ ਪਾਰਟ ਬਹੁਤ ਹੀ ਇੱਕ ਇੰਪੋਰਟੈਂਟ ਹੈ। ਕਿਉਂਕਿ ਜਿੰਨੇ ਵੀ ਇੱਥੇ ਮੈਂ ਪੇਰੈਂਟਸ ਦੇਖੇ ਹੈ, ਇਹ ਵਾਈਟ ਲੋਕਾਂ ਦੇ ਜਾਂ ਦੂਜੇ, ਇਹ ਤਕਰੀਬਨ ਇਹਨਾਂ ਦਾ ਜਿਹੜਾ ਸਹਾਰਾ ਹੈ ਓਲਡ ਏਜ ਦਾ, ਉਹ ਇਹਨਾਂ ਦੀਆਂ ਡਾਟਰਸ ਦੀਆਂ। ਔਰ ਜਿਹੜੇ ਇਹਨਾਂ ਦੇ ਉਹ ਭੈਣ ਭਰਾ ਵੀ ਹੁੰਦੇ ਆ, ਉਹ ਆਪਣੀ ਖੁਸ਼ੀ ਨਾਲ ਉਹ ਭੈਣ ਨੂੰ ਦੇ ਦਿੰਦੇ ਆ ਘਰ ਵਿੱਚ, ਠੀਕ ਆ ਯਾਰ ਤੂੰ ਆਪਣੇ ਹੁਣ ਮਾਤਾ ਪਿਤਾ ਦੀ ਟੇਕ ਕੇਅਰ ਤੁਸੀਂ ਕਰਨੀ ਹੈ। ਕਿਉਂਕਿ ਜਿਹੜੀਆਂ ਜਿੱਥੇ ਵੀ ਉਹ ਜਾਂਦੇ, ਇਸੇ ਇੱਕ ਬੜਾ ਟਾਈਮ ਬਦਲ ਗਿਆ। ਔਰ ਇਹ ਵੈਸੇ ਇੰਪਾਵਰਮੈਂਟ ਬਹੁਤ ਹੋਈ ਹੈ। ਮੈਂ ਆਪਣੀ ਤੁਹਾਨੂੰ ਐਗਜ਼ਾਮਪਲ ਦੇਣਾ, ਜਦੋਂ ਮੈਂ ਪ੍ਰੋਫੈਸ਼ਨਲ ਕਾਲਜ ਪੜ੍ਹਦਾ ਸੀ, ਸਾਡੇ ਕਾਲਜ ਸਾਰੇ 'ਚ ਦੋ ਕੁੜੀਆਂ ਸੀ। ਹੁਣ ਮੈਂ ਉਸ ਕਾਲਜ ਨੂੰ ਦੇਖਦਾ ਜਾ ਕੇ ਇੰਡੀਆ 'ਚ ਵੀ, ਇੱਥੇ ਵੀ ਪ੍ਰੋਫੈਸ਼ਨਲ ਕਾਲਜ ਆਲਮੋਸਟ 50-50 ਹੋ ਗਈ ਹੈ ਜੀ। ਔਰ ਉਸ ਤੋਂ ਇੱਕ ਹੋਰ ਵੱਡੀ ਚੀਜ਼ ਹੈ ਕਿ ਵੂਮਨਸ ਨੇ ਪ੍ਰੂਵ ਕਰ ਦਿੱਤਾ ਵਾ ਕਿ ਦੇ ਆਰ ਬੈਟਰ ਐਟ ਐਜੂਕੇਸ਼ਨ ਐਟ ਦਾ ਪ੍ਰੈਜੈਂਟ ਮੂਮੈਂਟ, ਕਿਉਂਕਿ ਉਹ ਬੜੀਆਂ ਸੀਰੀਅਸ ਹੋ ਕੇ ਪੜ੍ਹਦੀਆਂ। ਦੇ ਹੈਵ ਗਾਨ ਇਨ ਟੂ ਆਲ ਜਾਬਸ, ਦੇਰ ਇਜ਼ ਨੋ ਰਿਸਟ੍ਰਿਕਸ਼ਨ। ਹੁਣ ਮੈਂ ਇੱਕ ਲਾਸਟ ਗੱਲ ਹੋਰ ਕਹੂੰਗਾ ਜੀ, ਇਹਦਾ ਇੱਕ ਫਰਕ ਹੈ, ਜਦੋਂ ਐਜੂਕੇਸ਼ਨ ਐਟ ਡੋਰ ਸਟੈਪ ਹੈ ਨਾ ਜੀ, ਉੱਥੇ ਵੂਮਨਸ ਵਾਸਤੇ ਬਹੁਤ ਈਜ਼ੀ ਹੈ। ਹੁਣ ਸਾਡੇ ਜਿਹੜੇ ਪਿੰਡ ਹੈ, ਪਿੰਡਾਂ ਦੇ ਵਿੱਚ ਥੋੜਾ ਕੰਮ ਪਛੜਿਆ, ਕਿਉਂਕਿ ਸਾਡੇ ਉੱਥੇ ਸਕੂਲ ਹੀ ਬਹੁਤ ਮਾੜੇ ਹੈ। ਸਕੂਲ ਉਹਨਾਂ ਨੂੰ ਅਸੀਂ ਪੜ੍ਹਾਈ ਚੰਗੀ ਕਰ ਦਈਏ, ਦੂਜਾ ਕਰ ਦਈਏ, ਹਰ ਬੰਦੇ ਨੂੰ ਉੱਥੇ ਐਜੂਕੇਸ਼ਨ ਮਿਲੇ ਤੇ ਉਹ ਆਪਣੇ ਅੱਗੇ ਚੱਲਣ। ਇਹ 49% ਸਾਡਾ ਸੋਸਾਇਟੀ ਦਾ ਸੈਕਸ਼ਨ ਹੈ। ਅਗਰ ਅਸੀਂ ਇਹਨੂੰ ਪਿੱਛੇ ਛੱਡਾਂਗੇ ਤੇ ਸਾਡੀ ਇਕਨੋਮਿਕਸ ਪਿੱਛੇ ਰਹੂਗੀ, ਸਾਰਾ ਕੁਛ ਹੀ ਪਿੱਛੇ ਰਹੇਗਾ। ਇਹ ਕੰਮ ਦੇ ਵਿੱਚ ਆਉਂਦੀਆਂ, ਤੁਹਾਡੇ ਘਰ ਦੇ ਵਿੱਚ ਦੋ ਇਨਕਮ ਹੁੰਦੀਆਂ, ਬਹੁਤ ਜ਼ਿਆਦਾ ਫਰਕ ਪੈਂਦਾ। ਸੋ ਮੇਰੀ ਹਰ ਇੱਕ ਨੂੰ ਇਹ ਹੈ ਕਿ ਜੇ ਕੋਈ ਕਿਤੇ ਵੀ ਸੁਣਦਾ, ਉਹ ਬੱਚਿਆਂ ਨੂੰ ਜ਼ਰੂਰ ਪੜਾਓ ਜੀ। ਬਿਲਕੁਲ, ਥੈਂਕ ਯੂ ਸੋ ਮੱਚ ਡਾਕਟਰ ਬਾਜਵਾ, ਐਜ਼ ਆਲਵੇਜ਼ ਯੂ ਨੋ, ਤੁਹਾਡੇ ਕਮੈਂਟਸ ਪ੍ਰੋਗਰਾਮ ਨੂੰ ਹੋਰ ਇਨਹਾਂਸ ਕਰਦੇ ਆ, ਸੁਨਹਿਰਾ ਬਣਾਉਂਦੇ ਆ, ਅਤੇ ਇਨਸਾਈਟਫੁਲ ਤੁਸੀਂ ਹਮੇਸ਼ਾ ਚੀਜ਼ਾਂ ਕਹਿੰਦੇ ਹੋ, ਸਾਡੇ ਨਾਲ ਸ਼ੇਅਰ ਕਰਦੇ ਹੋ। ਆਈ ਥਿੰਕ ਮੈਂ ਇੱਥੇ ਸਿਰਫ ਯੂ ਨੋ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਆਪਾਂ ਆਪਣੀ ਸੁਸਾਇਟੀ ਦੀ ਗੱਲ ਕਰਦੇ ਹਾਂ, ਅਗਰ ਤੁਸੀਂ ਆਪਣੇ ਸੁਸਾਇਟੀ ਦੇ ਵੀਕੈਸਟ ਮੈਂਬਰ ਨੂੰ
ਸਟਰੈਂਥਨ ਕਰਦੇ ਹੋ ਤੇ ਸਾਨੂੰ ਸਾਰਿਆਂ ਨੂੰ ਬੈਨੀਫਿਟ ਹੈ। ਅਗਰ ਤੁਸੀਂ ਇੱਕ ਕੁੜੀ ਨੂੰ ਕੇਪੇਬਲ ਬਣਾਉਂਦੇ ਹੋ, ਉਹਨੂੰ ਪੜ੍ਹਾਈ ਲਿਖਾਈ ਵੱਲ ਤੋਰਦੇ ਹੋ, ਉਹਨੂੰ ਸਪੋਰਟ ਕਰਦੇ ਹੋ ਕਿ ਤੂੰ ਆਪਣੇ ਡ੍ਰੀਮਸ, ਆਪਣੇ ਐਂਬੀਸ਼ਨਸ ਨੂੰ ਫੋਲੋ ਕਰ, ਤੇ ਉਹਦੇ ਨਾਲ ਸਾਰਿਆਂ ਨੂੰ ਬੈਨੀਫਿਟ ਹੈ। ਅੱਗੇ ਗਾਂ ਉਹਦੇ ਪਰਿਵਾਰ ਨੂੰ ਵੀ ਬੈਨੀਫਿਟ ਅਤੇ ਸੁਸਾਇਟੀ ਨੂੰ ਵੀ ਬੈਨੀਫਿਟ ਹੁੰਦਾ ਹੈ। ਅਤੇ ਇੱਕ ਹੋਰ ਇੱਥੇ ਚੀਜ਼ ਬਣਦੀ ਹੈ, ਰਾਈਟ, ਕਿ ਇੱਕ ਆਪਾਂ ਇੱਕ ਮਾਈਨੋਰਿਟੀ ਦੇ ਵਿੱਚ ਮਾਈਨੋਰਿਟੀ ਹਾਂ, ਰਾਈਟ। ਆਪਾਂ ਇੰਡੀਅਨਸ ਤਾਂ ਆਲਰੇਡੀ ਅਬਰੋਡ ਆ ਕੇ ਮਾਈਨੋਰਿਟੀ ਬਣ ਜਾਂਦੇ ਆ, ਬਟ ਇੰਡੀਅਨਸ ਦੇ ਵਿੱਚ ਗਾਂ ਅਗਰ ਤੁਸੀਂ ਪੰਜਾਬੀ ਜਾਂ ਸਿੱਖ ਹੋਣ ਦੇ ਨਾਤੇ ਤੁਸੀਂ ਇੱਕ ਮਾਈਨੋਰਿਟੀ ਦੇ ਮਾਈਨੋਰਿਟੀ ਹੋ, ਅਤੇ ਸਾਡੇ ਲਈ ਆਪਣੀ ਕੁੜੀਆਂ ਨੂੰ ਇੰਪਾਵਰ ਕਰਨਾ, ਉਹਨਾਂ ਨੂੰ ਸਪੋਰਟ ਕਰਨਾ, ਭਾਵੇਂ ਉਹ ਪ੍ਰੋਫੈਸ਼ਨਲੀ ਹੋਏ, ਐਜੂਕੇਸ਼ਨਲੀ ਹੋਏ, ਕੋਈ ਵੀ ਪਾਸੇ ਜਿਸ ਪਾਸੇ ਉਹ ਜਾਣਾ ਚਾਹੁੰਦੀ ਹੈ, ਕਿਸੇ ਕਲਾ ਵਾਲੇ ਪਾਸੇ, ਉਹਨਾਂ ਨੂੰ ਇਨਕਰੇਜਮੈਂਟ ਦੇਣੀ ਕਿ ਨਹੀਂ ਬੱਚੀ ਤੂੰ ਸਭ ਕੁਛ ਉਹ ਕਰ ਸਕਦੀ ਹੈ ਜੋ ਇੱਕ ਮੁੰਡਾ ਕਰ ਸਕਦਾ ਹੈ। ਉਸ ਚੀਜ਼ ਦੀ ਸਾਡੀ ਆਪਣੀ ਮਾਈਨੋਰਿਟੀ ਕਮਿਊਨਿਟੀ ਵਿੱਚ ਮੈਂ ਕਹਾਂਗੀ ਹੋਰ ਵੀ ਜ਼ਿਆਦਾ ਲੋੜ ਹੈ, ਕਿ ਅਗਰ ਆਪਾਂ ਕੰਪੀਟ ਕਰ ਰਹੇ ਹਾਂ, ਅਗਰ ਤੁਸੀਂ ਇੱਕ ਫੋਰ ਇਗਜ਼ਾਮਪਲ ਯੂ ਨੋ, ਅਗਰ ਤੁਸੀਂ ਇੱਕ ਇਮੀਗ੍ਰੈਂਟ ਕੁੜੀ ਨੂੰ ਲੈ ਲਓ, ਜਦੋਂ ਉਹ ਇੱਕ ਅਮੈਰੀਕਨ ਵਰਕਪਲੇਸ ਵਿੱਚ ਜਾਂਦੀ ਹੈ, ਉਹਦੇ ਕੋਲ ਦੋ ਚੈਲੇਂਜਸ ਹਨ, ਨਾ ਕਿ ਉਹ ਇੱਕ ਮਾਈਨੋਰਿਟੀ ਹੈ ਬਟ ਉਹ ਇੱਕ ਜਨਾਨੀ ਹੈ। ਸੋ ਇਸ ਚੀਜ਼ ਲਈ ਇੱਕ ਬੰਦਾ ਅਕੇਲਾ ਕਿੰਨਾ ਕੁ ਕਰ ਸਕਦਾ ਹੈ, ਯੂ ਨੋ, ਸਾਰਿਆਂ ਨੂੰ ਸਾਨੂੰ ਆਪਣੀ ਇੱਕ ਇੱਕ ਕੁੜੀ ਨੂੰ ਸਪੋਰਟ ਕਰਨਾ ਚਾਹੀਦਾ। ਮੈਂ ਤਾਂ ਇਸੇ ਮੈਸੇਜ ਨਾਲ ਅੱਜ ਪ੍ਰੋਗਰਾਮ ਦੀ ਸਮਾਪਤੀ ਕਰਾਂਗੀ। ਹੋਪਫੁਲੀ ਯੂ ਨੋ, ਤੁਸੀਂ ਇਸ ਚੀਜ਼ ਨੂੰ ਸੁਣ ਰਹੇ ਹੋ, ਇਹਦੇ ਨਾਲ ਤੁਸੀਂ ਸਹਿਮਤੀ ਰੱਖਦੇ ਹੋ। ਐਜ਼ ਆਲਵੇਜ਼ ਯੂ ਨੋ, ਆਈ ਲਵ ਟੂ ਹੀਅਰ ਫਰੋਮ ਯੂ। ਕੁਛ ਹੋਰ ਕਾਲਰਸ ਵੀ ਸਾਡੇ ਨਾਲ ਜੁੜੇ ਹੋਏ। ਹੈਲੋ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਸਤਿ ਸ਼੍ਰੀ ਅਕਾਲ ਰਾਜਕੁਮਾਰ ਜੀ, ਕੀ ਹਾਲ ਹੈ? ਹਾਂਜੀ, ਮੈਨੂੰ ਆਪਣੇ ਬੇਟੇ ਤੇ ਬਹੁਤ ਮਾਣ ਹੈ ਜੀ। ਪਰਿਵਾਰ ਦਾ ਮੈਂਬਰ ਹੋ। Nobody can be. ਨਹੀਂ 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 ਸਰ, ਰੱਬ ਰਾਖਾ, ਵਾਹਿਗੁਰੂ ਦੀ ਮਿਹਰ ਹੈ। ਥੈਂਕ ਯੂ ਰਾਜਕੁਮਾਰ ਜੀ। ਯੂ ਨੋ, ਐਜ਼ ਆਲਵੇਜ਼ ਮੈਨੂੰ ਵੀ ਬਹੁਤ ਸਪੋਰਟ ਮਿਲੀ ਹੈ, ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਜਸ ਪੰਜਾਬੀ ਦੀ ਇੱਕ ਇੱਕ ਟੀਮ ਮੈਂਬਰ ਨੂੰ ਸਪੋਰਟ ਕੀਤੀ, ਅਤੇ ਮੈਨੂੰ ਵੀ ਉਸ ਸਪੋਰਟ ਨੇ ਹੀ ਇਸ ਮੁਕਾਮ ਤੱਕ ਅੱਜ ਪਹੁੰਚਾਇਆ ਹੈ। ਅਤੇ ਵਾਹਿਗੁਰੂ ਮਿਹਰ ਕਰੇਗਾ ਕਿ ਆਪਾਂ ਅੱਗੇ ਇਕੱਠੇ ਹੀ ਤੁਰਾਂਗੇ। ਬਟ ਅੱਜ ਇਸ ਇੰਟਰਨੈਸ਼ਨਲ ਵੁਮੈਨਸ ਡੇ 'ਤੇ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਜੋ ਤੁਹਾਡੀ ਲੇਡੀਜ਼ ਹਨ, ਤੁਹਾਡੀ ਬੱਚੀਆਂ, ਤੁਹਾਡੀ ਮਾਵਾਂ, ਧੀਆਂ, ਭੈਣਾਂ, ਤੁਹਾਡੀ ਬੀਵੀਆਂ, ਸਾਰਿਆਂ ਨੂੰ ਸਪੋਰਟ ਕਰੋ, ਉਹਨਾਂ ਨੂੰ ਪਿਆਰ ਦਵੋ, ਅਤੇ ਉਹਨਾਂ ਨੂੰ ਇਨਕਰੇਜ ਕਰੋ ਕਿ ਤੂੰ ਵੀ ਕੁਛ ਕਰ ਸਕਦੀ ਹੈ, ਤੂੰ ਕਿਸੇ ਦੇ ਪਿੱਛੇ ਨਹੀਂ ਹੈ। ਅਤੇ ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ, ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਇਹਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਹੈਪੀ ਇੰਟਰਨੈਸ਼ਨਲ ਵੁਮੈਨਸ ਡੇ। ਸਤਿ ਸ਼੍ਰੀ ਅਕਾਲ।